ਸਹਾਰਾ ਨਾ ਲਈ ਆਰਾਮ ਨਾਲ ਆ ਜਾ। ਦਿਖਾ ਦਿਓ ਜੀ। ਉਹ ਵਾਟਰਫਾਲ ਜਿਹੜਾ ਦਾ ਨਾਂ ਨਹੀਂ ਲੈਣਾ ਆਉਂਦਾ ਸਾਨੂੰ। ਬਾਰਿਸ਼ ਹੋ ਗਈ ਹੈ ਸ਼ੁਰੂ। ਹੁਣ ਪਤਾ ਨਹੀਂ ਥੱਲੇ ਜਾ ਹੋਣਾ ਕਿ ਨਹੀਂ ਆ ਹੋਣਾ। ਮੌਸਮ ਹੋ ਗਿਆ ਬੱਦਲ ਜਿਹਾ। 1 ਮਿੰਟ ਪਹਿਲਾਂ ਧੁੱਪ ਸੀ ਨਾ। ਓਏ ਟੋਪੀ सोनू खड़े थे। सनी आ गया। ਚਾਬੀ ਵਾਲਾ ਬੰਦਾ ਲੇਟ ਨਾ ਹੋਵੇ। ਤੁਸੀਂ ਲਾਈ ਸੀ ਚਾਬੀ ਵਾਲਾ ਬੰਦਾ ਲੇਟ ਨਾ ਹੋਵੇ ਮੇਰੇ ਕੋਲ। ਪਹਿਲੀ ਲਾਈਨ ਤੇ ਜਾ ਕੇ